ओ ओके, बंदे देखो कितनी दूर जाके खड़ गए। वाह यार क्या बात है। हेलो जी, किदा की हाल चाल मेरे लो सारों प्यार भरी सत श्री अकाल। अज की जी वीडियो से आप रिएक्शन कर लगे हैं, वो वीडियो हैगी है कि तुम्हें पता एशिया कप हुए है, एंड एशिया कप के चलते हुए इदा द्रिकेट बहुत सारे वीडियोज़ आ जिहड़ियां सामने आ रही हैं। एक वीडियो इदा की सामने आई है जिदेज जो पाकिस्तान के प्लेयर्स, आप सारे पता कि पाकिस्तान के प्लेयर्स वो अल्लाह रब ते कितना यकीन रखते हैं, ठीक है। तो वह मतलब अपना कोई भी काम जिहड़ा उन्हां दा सिरे चढ़दा अल्लाह नूं क्रेडिट्स दिंदे आ, ते जां फिर जदों काम शुरू करना तां वी उह मतलब एक रिलीजियस खिडारी है सारे, ठीक है, मोस्टली। एंड उन्हां दी वीडियो एक सामने आई है कि जदों मैच शुरू हुंदा तां वो किस तरह बिहेव करते हैं, जां किस तरह अपनी वो मतलब अपनी रिलीजन की प्रैक्टिस करते हैं, जां बाकी है मुस्लिम प्लेयर्स फॉलो द सुन्ना। सो ये वीडियो अज्ज दी टाइटल्ड है, ठीक है, देखते हैं की होएगा इहदे विच। सो सारे जणे वीडियो नूं देखियो पूरी एंड तक, एंड चैनल अपना सब्सक्राइब कर लियो पंजाबी रियल टीवी। वीडियो करते हैं शुरू। ओह अच्छा, हैंडशेक नहीं की उन्होंने शाहिद अफरीदी ने। अरे ये चीज़ आप अगे भी देखिए कि जेडे पाकिस्तान के प्लेयर्स है ना वो यहोजियां चीज़ों तो दूर रहते हैं। सही है। अच्छा मतलब एक पास कितने शैंपियन उधर खोल रहे हैं, आई थिंक केड़ी कंट्री दे है, जहाँ फिर वो देखो मुस्लिम है जोड़ा बंदा वो परे हो गया उतो। नाइस, सही है, इस चीज़ को ग्रेज करना चाहिए यार। साडे सिख कम्यूनिटी भी इदा ही है, पर कई लोग जोड़े मतलब फॉलो नहीं करते इदा कर लेंगे है, पर आई थिंक आ चीज़ बहुत वधिया एंड ऑडियंस नू जां लोकां नू बहुत वधिया मैसेज आता है। शाबाश यार, वेरी गुड। बंदे देखो कितनी दूर जाके खड़ गए। वाह यार क्या बात है। सही है। आई थिंक ये बंदा नजरां नहीं मिला रहा है रिपोर्टर दे नाल। सही है। आई थिंक मैं लगता है जिहड़े बंदे ने वैसे भी बीएड रखी है ना वो शायद ज्यादा थोड़ा मतलब अपने रिलीजन नू लेके पक्का है। सही है। खबीब है ना शायद, की खबीब ही सी ना, की नाम सीगा, ये भी बहुत वड्डा रेसलर है मेरे ख्याल, वही है शायद। क्या बात है। ओदा हाथ दूध ही रह गया है। पता नहीं उन्हें किस तरह की क्या होना है। हाथ तो पीछे कर ला, अस नहीं हाथ तो मिला दें। जस्ट जोकिंग गाइस, ओदा नहीं। अच्छा फीमेल खातून भी है, ठीक है, सही है, नाइस। आज इसमें पहली बार देखा है, मुस्लिम सिस्टर रिफ्यूज डेविड बेकचम हैंडशेक। बेकचम सुपर, मैनू पहला ऐसी कले मुंडे ही इदा चीज करते हैं, पर कुड़ियां भी इदा दी है, मतलब किस ओही गल होगी। चलो एंड ते गल करते हैं। ओके
ਨਾਈਸ ਯਾਰ ਉਹ ਐਕਚੁਅਲੀ ਪਤਾ ਕੀ ਸੀਗਾ ਇਹ ਸਾਰੀਆਂ ਜਿਹੜੀਆਂ ਕੁੜੀਆਂ ਸੀਗੀਆਂ ਅਪੋਜ਼ਿਟ ਟੀਮ ਦੇ ਆ ਉਹ ਮਤਲਬ ਕੁੜੀ ਨੇ ਹਿਜਾਬ ਪਾਇਆ ਹੋਇਆ ਅਤੇ ਉਹਨੇ ਆਪਣਾ ਫੇਸ ਦਿਖਾਉਣਾ ਨਹੀਂ ਹੈ ਕਿਸੇ ਨੂੰ ਐਂਡ ਦੇਖੋ ਆਸੇ ਪਾਸੇ ਕਵਰ ਕਰ ਰਹੇ ਆ ਉਹਨੂੰ ਸਾਰੇ ਜਾਣੇ ਕਿ ਉਹ ਈਜ਼ੀਲੀ ਆਪਣਾ ਚੈੱਕ ਕਰ ਸਕੇ ਖੋਲ੍ਹ ਕੇ ਕਿ ਉਹਦੇ ਜ਼ਿਆਦਾ ਲੱਗੀ ਤਾਂ ਨਹੀਂ ਹੈ ਜਾਂ ਜਿੱਦਾਂ ਵੀ ਆਲ ਦੈਟ ਕਿਆ ਬਾਤ ਹੈ ਯਾਰ ਐਂਡ ਆ ਬਾਕੀ ਸਾਰੀਆਂ ਮਤਲਬ ਫੋਰਨਰਸ ਆ ਐਂਡ ਉਹ ਵੀ ਮਤਲਬ ਉਸ ਚੀਜ਼ ਨੂੰ ਪੂਰਾ ਸਮਝ ਰਹੀ ਹੈ ਸਹੀ ਹੈ ਯਾਰ ਇਟਸ ਅ ਟੀਮ ਸਪਿਰਿਟ ਕਿਆ ਬਾਤ ਹੈ ਸੁਣਨਾ ਨੋਟ ਸੁਸਾਇਟੀ ਪ੍ਰਾਊਡ ਟੂ ਬੀ ਮੁਸਲਿਮ ਸੋ ਇਹ ਸੀਗੀ ਗਾਈਜ਼ ਅੱਜ ਦੀ ਇੱਕ ਵੀਡੀਓ ਜਿਹਦੇ ਵਿੱਚ ਸੁਣਨਾ ਦਾ ਮਤਲਬ ਮੇਰੇ ਖਿਆਲ ਇੱਥੇ ਉਹ ਆ ਲਾਈਕ ਜਿੱਦਾਂ ਕੁਝ ਮਤਲਬ ਕੁਝ ਆਪਣੇ ਮਤਲਬ ਇੱਕ ਮਤਲਬ ਰਿਲੀਜਨ ਨੂੰ ਫੋਲੋ ਕਰ ਰਹੇ ਹਾਂ ਜਾਂ ਮਤਲਬ ਉਸ ਸੱਚਾਈ ਨੂੰ ਫੋਲੋ ਕਰ ਰਹੇ ਹਾਂ ਕਿ ਮਤਲਬ ਆਪਾਂ ਸੁਸਾਇਟੀ ਦੇ ਵਿੱਚ ਜਾਂ ਇਸ ਦੁਨੀਆ ਦੇ ਵਿੱਚ ਭਟਕਣਾ ਨਹੀਂ ਹੈ ਮਤਲਬ ਜੋ ਤੁਹਾਡਾ ਪਾਥ ਆ ਉਹਨੂੰ ਫੋਲੋ ਕਰਨਾ ਮਤਲਬ ਕੁਝ ਇੱਦਾਂ ਦਾ ਲਾਈਕ ਜਿਵੇਂ ਸਾਡੇ ਇੱਧਰ ਕਹਿ ਦਿੰਦੇ ਆ ਜਿਵੇਂ ਬਾਬਾ ਜੀ ਦੀਆਂ ਉਦਾਸੀਆਂ ਸੀ ਜਾਂ ਹੁਕਮ ਸੀ ਜਾਂ ਬਚਨ ਸੀ ਇੱਦਾਂ ਕੁਝ ਕਹਿ ਦਿੰਦੇ ਹਾਂ ਹੈ ਨਾ ਤਾਂ ਚਲੋ ਉਹ ਚੀਜ਼ ਸੀ ਸੋ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਪਹਿਲਾਂ ਤਾਂ ਮੈਨੂੰ ਇੱਦਾਂ ਸੀਗਾ ਕਿ ਇਕੱਲੇ ਜਿਹੜੇ ਮਤਲਬ ਮੇਲਸ ਹੈ ਜਿਹੜੇ ਮੁੰਡੇ ਜਾਂ ਬੰਦੇ ਆ ਉਹੀ ਇਹ ਚੀਜ਼ ਇੱਦਾਂ ਜਿਹੜੀ ਫੋਲੋ ਕਰਦੇ ਆ ਪਰ ਅੱਜ ਮੈਂ ਪਹਿਲੀ ਵਾਰ ਦੇਖ ਰਿਹਾ ਓਨੈਸਟਲੀ ਸੇਇੰਗ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਪਾਕਿਸਤਾਨ ਜਿਹੜੀਆਂ ਮੁਸਲਿਮ ਲੇਡੀਜ਼ ਆ ਉਹ ਵੀ ਮਤਲਬ ਉਸ ਚੀਜ਼ ਨੂੰ ਫੋਲੋ ਕਰ ਰਹੀਆਂ ਐਂਡ ਕਦੀ ਇਹ ਕੁਐਸਚਨ ਦਿਮਾਗ 'ਚ ਆਇਆ ਨਹੀਂ ਸੀਗਾ ਕਿ ਮਤਲਬ ਕਿ ਕੁੜੀਆਂ ਵੀ ਇੱਦਾਂ ਹੀ ਕਰਦੀਆਂ ਬਟ ਅੱਜ ਮਤਲਬ ਕੁਐਸਚਨ ਦਿਮਾਗ 'ਚ ਆਉਣ ਤੋਂ ਪਹਿਲਾਂ ਹੀ ਆਪਾਂ ਨੂੰ ਉਹਦਾ ਆਨਸਰ ਮਿਲ ਗਿਆ ਕਿ ਹਾਂ ਕੁੜੀਆਂ ਵੀ ਉਹ ਚੀਜ਼ ਨੂੰ ਫੋਲੋ ਕਰ ਰਹੀਆਂ ਤਾਂ ਆਈ ਥਿੰਕ ਉਹ ਚੀਜ਼ ਬਹੁਤ ਅੱਛੀ ਆ ਬਹੁਤ ਵਧੀਆ ਕਿਉਂਕਿ ਇਹਦੇ ਵਿੱਚ ਕਈ ਲੋਕ ਸ਼ਾਇਦ ਇਹ ਸੋਚਦੇ ਹੋਣੇ ਆ ਜਾਂ ਤਾਂ ਡਿਸਰਿਸਪੈਕਟ ਸਮਝਦੇ ਹੋਣੇ ਆ ਜਾਂ ਸੋਚਦੇ ਹੋਣੇ ਆ ਕਿ ਦੁਨੀਆ ਤਾਂ ਬਹੁਤ ਐਡਵਾਂਸ ਹੋ ਗਈ ਹੈ ਜ਼ਮਾਨਾ ਕਿੱਥੇ ਪਹੁੰਚ ਗਿਆ ਪਰ ਆਈ ਥਿੰਕ ਮੈਂ ਇਹਨਾਂ ਦੇ ਨਾਲ ਹਾਂ ਠੀਕ ਹੈ ਮਤਲਬ ਇਟਸ ਯੂਅਰ ਚੋਇਸ ਇਹ ਤੁਹਾਡੀ ਪਰਸਨਲ ਚੋਇਸ ਹੈ ਕਿ ਤੁਸੀਂ ਕਿਸੇ ਨਾਲ ਹੈਂਡਸ਼ੇਕ ਕਰਨੀ ਹੈ ਜਾਂ ਨਹੀਂ ਕਰਨੀ ਹੈ ਇਕੱਲੇ ਹੈਂਡਸ਼ੇਕ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਸ ਬੰਦੇ ਨੂੰ ਪਸੰਦ ਨਹੀਂ ਕਰ ਰਹੇ ਜਾਂ ਉਸ ਬੰਦੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਜਾਂ ਜੋ ਵੀ ਹੈ ਹੈ ਨਾ ਜੋ ਕੁਛ ਵੀ ਹੈ ਮਤਲਬ ਇਹ ਜੇਕਰ ਮਤਲਬ ਮੇਰੇ ਬੰਦੇ ਮੇਰੇ ਦਿਮਾਗ 'ਚ ਕੁਐਸਚਨ ਆ ਰਹੇ ਤਾਂ ਆਈ ਥਿੰਕ ਬਾਕੀ ਲੋਕਾਂ ਦੇ ਦਿਮਾਗ 'ਚ ਵੀ ਇੱਦਾਂ ਦੀ ਚੀਜ਼ਾਂ ਆਉਣਗੀਆਂ ਕਿ ਉਹ ਹੈਂਡਸ਼ੇਕ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਨਾ ਉਹ ਬੜਾ ਆਕੜਿਆ ਹੋਇਆ ਬੜਾ ਐਟੀਟਿਊਡ ਵਾਲਿਆ ਪਰ ਇਹ ਚੀਜ਼ਾਂ ਨਹੀਂ ਹੈਗੀਆਂ ਗਾਈਜ਼ ਮਤਲਬ ਆਪਾਂ ਮੋਸਟਲੀ ਇਸਲਾਮ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਅਤੇ ਮਤਲਬ ਮੈਨੂੰ ਇਹ ਬਹੁਤ ਵਧੀਆ ਚੀਜ਼ ਲੱਗਦੀ ਹੈ ਸੋ ਪਰ ਆਈ ਥਿੰਕ ਇਹ ਚੀਜ਼ਾਂ ਸਭ ਨੂੰ ਫੋਲੋ ਕਰਨੀਆਂ ਚਾਹੀਦੀਆਂ ਸਿਰਫ ਵੱਡੇ ਵੱਡੇ ਜਿਹੜੇ ਸੈਲੀਬ੍ਰਿਟੀਜ਼ ਆ ਉਹਨਾਂ ਨੂੰ ਹੀ ਨਹੀਂ ਕਿਉਂਕਿ ਇੱਦਾਂ ਦੀਆਂ ਚੀਜ਼ਾਂ ਜੇ ਤੁਸੀਂ ਫੋਲੋ ਕਰੋਗੇ ਤਾਂ ਕ੍ਰਾਈਮ ਰੇਟ ਆਪਣੇ ਆਪ 'ਚ ਘਟੇਗਾ ਤੁਸੀਂ ਇਸ ਚੀਜ਼ ਨੂੰ ਜੇਕਰ ਪਹਿਲ ਕਰੋਗੇ ਤਾਂ ਆਈ ਥਿੰਕ ਬਹੁਤ ਜ਼ਿਆਦਾ ਹਿਊਜ ਡਿਫਰੈਂਸ ਪਏਗਾ ਗਾਈ ਸੋਸਾਇਟੀ ਦੇ ਵਿੱਚ ਮਤਲਬ ਕਿਉਂਕਿ ਸਿੱਖਇਜ਼ਮ ਵਿੱਚ ਵੀ ਇਹੀ ਹੁਕਮ ਹੈ ਇਹੀ ਇੱਕ ਬਚਨ ਹੈ ਸਾਡੇ ਗੁਰੂਆਂ ਦੇ ਕਿ ਤੁਸੀਂ ਆਪਣੀ ਵਾਈਫ ਤੋਂ ਬਿਨਾਂ ਹੋਰ ਕਿਸੇ ਵੀ ਲੇਡੀ ਨੂੰ ਗਲਤ ਅੱਖ ਨਾਲ ਮਤਲਬ ਨਹੀਂ ਵੇਖਣਾ ਮਤਲਬ ਕਿਸੇ ਬਾਰੇ ਵੀ ਕੁਛ ਗਲਤ ਨਹੀਂ ਸੋਚਣਾ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਜਿਹੜੀ ਸੁਸਾਇਟੀ ਮਨਜ਼ੂਰ ਨਹੀਂ ਕਰਦੀ ਉੱਦਾਂ ਦੀ ਨਹੀਂ ਕਰਨੀ ਠੀਕ ਹੈ ਅਤੇ ਉਹੀ ਸੇਮ ਚੀਜ਼ ਲਗਭਗ ਉੱਦਾਂ ਕਿ ਹਾਂ ਮਤਲਬ ਤੁਸੀਂ ਮਤਲਬ ਕਿਸੇ ਨਾਲ ਵੀ ਇੱਦਾਂ ਹੈਂਡਸ਼ੇਕ ਨਹੀਂ ਕਰਨੀ ਜਾਂ ਫਿਜ਼ੀਕਲ ਟੱਚ ਨਹੀਂ ਹੋਣਾ ਕਿਸੇ ਨਾਲ ਮਤਲਬ ਉਹ ਚੀਜ਼ਾਂ ਸਾਰੀਆਂ ਹੈ ਨਾ ਐਂਡ ਜਿੱਦਾਂ ਉਹ ਕੁੜੀ ਨੇ ਹਿਜਾਬ ਪਾਇਆ ਹੋਇਆ ਸੀਗਾ ਬਾਕੀ ਸਾਰੇ ਜਣੇ ਉਹਨੂੰ ਕਿੱਦਾਂ ਸਪੋਰਟ ਕਰ ਰਹੇ ਆਸੇ ਪਾਸੇ ਘੇਰਾ ਦੇ ਕੇ ਆਈ ਥਿੰਕ ਇਹ ਗੱਲਾਂ ਯਾਰ ਮਾਇਨੇ ਰੱਖਦੀਆਂ ਸੋ ਠੀਕ ਹੈ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਹੈ ਮੈਂ ਇਹ ਨਹੀਂ ਕਹਿ ਰਿਹਾ ਕਿ ਆਪਾਂ ਮਤਲਬ ਬਿਲਕੁਲ ਪਿੱਛੇ ਹੋ ਜਾਈਏ ਪਰ ਐਕਚੁਅਲੀ ਕੁਝ ਕੁਝ ਇੱਦਾਂ ਦੀਆਂ ਲਿਮਿਟਸ ਹੁੰਦੀਆਂ ਜਾਂ ਕੁਝ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਬੰਦੇ ਨੂੰ ਮਤਲਬ ਸੁਸਾਇਟੀ ਵਿੱਚ ਜਾਂ ਅੱਗੇ ਵਧਣ ਦੇ ਵਿੱਚ ਬਹੁਤ ਹੈਲਪਫੁੱਲ ਹੁੰਦੀਆਂ ਠੀਕ ਹੈ ਇਹਨਾਂ ਚੀਜ਼ਾਂ ਨਾਲ ਹੋ ਸਕਦਾ ਤੁਹਾਡਾ ਬਹੁਤ ਸਾਰਾ ਫਾਇਦਾ ਹੋ ਗਿਆ ਹੋਵੇ ਹੈ ਨਾ ਹੋ ਸਕਦਾ ਇਹਦੇ ਨਾਲ ਅੱਗੇ ਜਾ ਕੇ ਕਿਤੇ ਕੁਛ ਇੱਦਾਂ ਦਾ ਆਉਣਾ ਹੋਵੇ ਜਿਹੜਾ ਬਚ ਗਿਆ ਹੋਵੇ ਹੁਣ ਉਹ ਰਹਿ ਗਿਆ ਹੋਵੇ ਸੋ ਇੱਦਾਂ ਦੀਆਂ ਚੀਜ਼ਾਂ ਸੋ ਪੋਜ਼ੀਟਿਵ ਸੋਚੋ ਯਾਰ ਸਭ ਪਾਸੇ ਪੋਜ਼ੀਟਿਵ ਸੋਚੋ ਐਂਡ ਜੀਓ ਤਾਂ ਜੀਓ ਦਿਓ ਹੈ ਨਾ ਆਪਾਂ ਨੂੰ ਮਤਲਬ ਕੋਈ ਚੱਕਰ ਵਾਲੀ ਗੱਲ ਨਹੀਂ ਸੋ ਮਜ਼ਾ ਆਇਆ ਵੀਡੀਓ ਦੇਖ ਕੇ ਇੱਦਾਂ ਦੀਆਂ ਵੀਡੀਓਜ਼ ਮੈਨੂੰ ਹਮੇਸ਼ਾ ਕਹਿਣ ਲੱਗਦੀਆਂ ਤੁਹਾਡੀ ਕੀ ਰਾਏ ਕਮੈਂਟ ਕਰਕੇ ਜ਼ਰੂਰ ਜਾਇਓ ਐਂਡ ਮੈਂ ਤੁਹਾਡਾ ਦੋਸਤ ਸਨਮੀਤ ਸਿੰਘ ਇਹ ਚੈਨਲ ਆਪਣਾ ਪੰਜਾਬੀ ਰੀਲ ਟੀ ਵੀ ਇਹਨੂੰ ਸਬਸਕ੍ਰਾਈਬ ਕਰੋ ਇੰਸਟਾਗ੍ਰਾਮ ਵੀ ਚੈੱਕ ਕਰ ਸਕਦੇ ਹਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਸਤਿ ਸ਼੍ਰੀ ਅਕਾਲ